ਸਤਿ ਸ਼੍ਰੀ ਅਕਾਲ ਜੀ, ਆਦਾਬ ਅਤੇ ਨਮਸਤੇ। ਸਵਾਗਤ ਹੈ ਆਪ ਸਭ ਦਾ ਤੁਹਾਡੇ ਆਪਣੇ YouTube ਚੈਨਲ ਆਪਣੀ ਰਸੋਈ ਵਿਦ ਫੈਮਿਲੀ ਵਿੱਚ। ਆਸ਼ਾ ਕਰਦੇ ਹਾਂ ਕਿ ਤੁਸੀਂ ਸਾਰੇ ਖੁਸ਼ ਅਤੇ ਸਿਹਤਮੰਦ ਹੋਵੋਗੇ। ਅੱਜ ਅਸੀਂ ਘਰ ਵਿੱਚ ਹੀ ਆਮ ਪਾਏ ਜਾਣ ਵਾਲੇ ਸਮਾਨ ਨਾਲ ਖਾਂਸੀ ਵਿੱਚ ਕਾਰਗਰ ਸਿੱਧ ਹੋਣ ਵਾਲੀ ਰੈਸਿਪੀ ਲੈ ਕੇ ਆਏ ਹਾਂ। ਚਲੋ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਗੈਸ ਦਾ ਫਲੇਮ ਘੱਟ ਰੱਖਦੇ ਹੋਏ ਗੈਸ ਉੱਤੇ ਬਰਤਨ ਰੱਖ ਲਵਾਂਗੇ ਅਤੇ ਬਰਤਨ ਵਿੱਚ 100 ਗ੍ਰਾਮ ਚੀਨੀ ਪਾ ਲਵਾਂਗੇ। ਕਿਉਂਕਿ ਚੀਨੀ ਜਲਦੀ ਹੀ ਜਲਣ ਲੱਗ ਪੈਂਦੀ ਹੈ, ਇਸ ਲਈ ਇਸੇ ਤਰ੍ਹਾਂ ਘੱਟ ਆਂਚ 'ਤੇ ਹੀ ਹੌਲੀ-ਹੌਲੀ ਹਿਲਾਉਂਦੇ ਰਹਾਂਗੇ। ਜਿਵੇਂ ਕਿ ਅਸੀਂ ਸਾਰੇ ਦੇਖਦੇ ਹੀ ਹਾਂ, ਜਦੋਂ ਬੱਚੇ ਤੇਲ ਵਾਲੀਆਂ ਚੀਜ਼ਾਂ ਖਾ ਕੇ ਪਾਣੀ ਪੀ ਲੈਂਦੇ ਹਨ ਤਾਂ ਉਹਨਾਂ ਨੂੰ ਖਾਂਸੀ ਹੋਣ ਲੱਗ ਪੈਂਦੀ ਹੈ ਅਤੇ ਜਲਦੀ ਕਿਧਰੇ ਠੀਕ ਵੀ ਨਹੀਂ ਹੁੰਦੀ। ਇਸੇ ਤਰ੍ਹਾਂ ਬਜ਼ੁਰਗਾਂ ਨੂੰ ਵੀ ਚੜ੍ਹਦੇ ਸਿਆਲ ਵਿੱਚ ਹੀ ਖਾਂਸੀ ਹੋਣੀ ਸ਼ੁਰੂ ਹੋ ਜਾਂਦੀ ਹੈ। ਇਸ ਵਾਸਤੇ ਇਹ ਘਰੇਲੂ ਨੁਸਖਾ ਕਾਫੀ ਕਾਰਗਰ ਸਿੱਧ ਹੁੰਦਾ ਹੈ। ਤੁਸੀਂ ਦੇਖ ਸਕਦੇ ਹੋ ਚੀਨੀ ਪੂਰੀ ਤਰ੍ਹਾਂ ਦੇ ਨਾਲ ਪਿਘਲ ਚੁੱਕੀ ਹੈ। ਹੁਣ ਅਸੀਂ ਇਸ ਵਿੱਚ 1/4 ਦੇ ਕਰੀਬ ਪੀਸੀ ਹੋਈ ਕਾਲੀ ਮਿਰਚ ਪਾ ਦੇਵਾਂਗੇ ਅਤੇ ਅੱਧਾ ਚਮਚ ਸੌਂਫ ਪਾ ਦੇਵਾਂਗੇ। ਨਾਲ ਹੀ ਅੱਧਾ ਚਮਚ ਸੁੰਢ ਪਾ ਦੇਵਾਂਗੇ ਅਤੇ ਚੰਗੀ ਤਰ੍ਹਾਂ ਨਾਲ ਹਿਲਾ ਦਿੰਦੇ ਹਾਂ ਤਾਂ ਜੋ ਤਿੰਨੇ ਚੀਜ਼ਾਂ ਚੰਗੀ ਤਰ੍ਹਾਂ ਨਾਲ ਚੀਨੀ ਵਿੱਚ ਮਿਕਸ ਹੋ ਜਾਣ ਅਤੇ 2 ਮਿੰਟ ਤੱਕ ਚਲਾਉਂਦੇ ਰਹਾਂਗੇ ਅਤੇ ਫਿਰ ਗੈਸ ਬੰਦ ਕਰ ਦੇਵਾਂਗੇ। ਹੁਣ ਅਸੀਂ ਇਸ ਨੂੰ ਠੰਡਾ ਹੋਣ ਵਾਸਤੇ ਰੱਖ ਲੈਂਦੇ ਹਾਂ। ਤੁਸੀਂ ਚਾਹੋ ਤਾਂ ਇਸ ਨੂੰ ਅਲੱਗ ਬਰਤਨ ਵਿੱਚ ਕੱਢ ਸਕਦੇ ਹੋ। ਜਦੋਂ ਇਹ ਮਿਕਸਚਰ ਠੰਡਾ ਹੋ ਜਾਂਦਾ ਹੈ ਤਾਂ ਇਹ ਬਰਤਨ ਨੂੰ ਫੜ ਲੈਂਦਾ ਹੈ, ਇਸ ਲਈ ਤੁਸੀਂ ਦੂਸਰੇ ਬਰਤਨ ਵਿੱਚ ਕੱਢਦੇ ਸਮੇਂ ਬਰਤਨ ਨੂੰ ਥੋੜ੍ਹੀ ਜਿਹੀ ਤੇਲ ਨਾਲ ਪਾਲਿਸ਼ ਕਰ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਕਿ ਮਿਕਸਚਰ ਸਾਡਾ ਪੂਰੀ ਤਰ੍ਹਾਂ ਨਾਲ ਠੰਡਾ ਹੋ ਚੁੱਕਾ ਹੈ ਅਤੇ ਬਰਤਨ ਨੂੰ ਵੀ ਚਿਪਕ ਚੁੱਕਾ ਹੈ। ਹੁਣ ਅਸੀਂ ਇਸ ਦੇ ਛੋਟੇ-ਛੋਟੇ ਟੁਕੜੇ ਕਰ ਲੈਂਦੇ ਹਾਂ। ਇਸ ਤਰ੍ਹਾਂ ਤੁਸੀਂ ਵੀ ਛੋਟੇ-ਛੋਟੇ ਟੁਕੜੇ ਕਰਕੇ ਰੱਖ ਸਕਦੇ ਹੋ। ਜਦੋਂ ਵੀ ਲੱਗੇ ਤਾਂ ਤੁਸੀਂ ਇਸ ਦਾ ਖਾਂਸੀ ਵਿੱਚ ਸੇਵਨ ਕਰ ਸਕਦੇ ਹੋ। ਸੁੰਢ ਅਤੇ ਕਾਲੀ ਮਿਰਚ ਕਰਕੇ ਇਸ ਦਾ ਸਵਾਦ ਵਿੱਚ ਥੋੜ੍ਹਾ ਜਿਹਾ ਕੜਵਾਪਨ ਆ ਸਕਦਾ ਹੈ, ਪਰ ਜ਼ਿਆਦਾ ਕੜਵਾ ਨਹੀਂ ਹੋਵੇਗਾ। ਆਪ ਸਭ ਦਾ ਵੀਡੀਓ ਨੂੰ ਪੂਰੀ ਦੇਖਣ ਵਾਸਤੇ ਧੰਨਵਾਦ। ਆਸ਼ਾ ਕਰਦੇ ਹਾਂ ਕਿ ਤੁਹਾਨੂੰ ਵੀਡੀਓ ਲਾਹੇਵੰਦ ਲੱਗੀ ਹੋਵੇ ਤਾਂ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਵੀ ਕਰ ਸਕਦੇ ਹੋ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਵਾਸਤੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਸਕਦੇ ਹੋ। ਧੰਨਵਾਦ।